हेलो फ्रेंड्स, वेलकम बैक टू माय यूट्यूब चैनल। आज एक वीडियो लेके हाजिर हो चुके हैं। ये वीडियो बीएड लेसन प्लान, पंजाबी दे लेसन प्लान सेकंड लेके हाजिर हो चुके हैं। तो जो स्टूडेंट बीएड कर रहे हैं तो उन्होंने लिए ये पाठ योजना पंजाबी दे विच जिन्होंने बहुत मुश्किल आती है, गुरु नानक देव जी दे बारे लेख दे लेसन प्लान लिखना, तो उन्होंने लिए बहुत ही लाभदायक है वीडियो। तुम कि लिख सकते हो गुरु नानक देव जी की लेख से पाठ योजना या लेसन प्लान, तुम ये वीडियो प्रॉपर देखो एंड तक, तुम्हें पता लग जाएगा। नाल दी नाल तुम नोट भी करते जाना, सारी डिटेल तुम दसी जाएगी। सब तो पहला जो लिखना है बिल्कुल उपर बी एड लैसन प्लैन के पंजाबी के, जेकर लिखोगे तो इस तरह तुम्हें लिख देना है अपना विद्यार्थी अध्यापक, विद्यार्थी अध्यापक रोल नंबर लिखना है, बिल्कुल उसके सामने मिति लिख देनी है। उस तो बाद विशा लिख देना है, विशा जिहड़ा भी रहेगा पंजाबी, तो ब्रैकेट के लेख लिख सकते हो, या फिर तुम उप विषय तो बाद जिवें उप विशा है श्री गुरु नानक देव जी के दे बारे लेख, तो इतने तुम लेख लिख सकते हो। तो इस तो बाद बिल्कुल जरा कि विषय के बिल्कुल सामने रहेगा जमात, तुसी क्लास नहीं लिखनी, क्लास इंग्लिश का शब्द है, इस करके तुसी जमात पंजाबी दे शब्द नूं लेना है। तो उस तो बाद तुसी उप विषय के बिल्कुल सामने की लिखना है, समा जिन्ना भी तुहाडा समा रहेगा जिन्ना चिर तुसी डिलीवर करना है। उस तो बाद सब तो पहला आपां सधारण समगरी लिखनी है, यही न्यू ब्लूम टैक्सनोमी के आधार पर लैसन प्लैन रहेगा। तो सधारण समगरी के विच ब्लैकबोर्ड, चाक, चाक डब्बा एंड चरण डस्टर जिसनों कहा जाता है। उस तो बाद विशेष समगरी के आप लिखना उप विषय संबंधी चार्ट एंड फोटो। तो श्री गुरु नानक देव जी आप फोटो भी दिखा सकते हैं, उन्होंने काम करते चार्ट भी बना सकते हैं उन्होंने सदा। उस तो बाद सधारण उद्देश, जब सधारण उद्देश सब दे सेम रहेंगे, बट जिहड़ा कि लास्ट पॉइंट रहिंदा है, लास्ट ते लाइन है एक, वह थोड़ी जी बदली जाएगी। उदाहरण जिवें लेख लिखने कविता, वह तुहानू दसी जाएगी। सब तो पहला विद्यार्थी की पंजाबी भाषा प्रति रुचि पैदा करना, तो अपना उद्देश रहेगा। उस तो बाद सैकंड विद्यार्थियों की शब्दावली विच वाधा करना। उस तो बाद अगला उद्देश विद्यार्थियों को शुद्ध भाषा लिखनी ते बोलनी सिखाउणा। इस तो बाद नैक्सट जिहड़ा अपने कोल होगा, तुसी देख सकते हो विद्यार्थियों का बौद्धिक विकास करना। इस तो बाद जिहड़ा कि लास्ट दे विच तुहानू पहलां ही दस्सिया, थोड़ा जिहा चेंज करना पवेगा, विद्यार्थियों को लेख संबंधी जानकारी देनी। तो जेकर इत्थे कविता करवा रहे हैं तो इत्थे कविता लिख दिओ, बट जेकर आपां इत्थे लेख की गल कर रहे हैं तो लेख लिखांगे, कविता कहानी जो भी तुसीं लिख रहे हो तो वह इतने लिख देनी है, सारे का सेम रहेगा। उस तो विशेष उद्देश ते चलते हाँ, विशेष उद्देश आप कुछ भागों के वंडे आ न्यू ब्लूम टैक्सनोमी के आधार पर। सब तो पहला याद रखना, तुसीं याद रखना दे विच की लिख सकते हो, विद्यार्थी शुरू गुरु नानक, इतने नानका ना, हाँ जी जिहड़े विद्यार्थी ने नानक लिख लियो, श्री गुरु नानक देव जी दे जीवन अते सिक्ख्यावां नूं याद रख सकन, ते विद्यार्थी की रख सकन विशेष उद्देश होणगे। इस तों समझण दे विच किसी कि तुसी की लिखना है, विद्यार्थी श्री गुरु नानक देव जी दे जीवन ते सिक्ख्या नूं समझ सकन, उन्हां दीआं की उद्देश सीगे। उस तों बाद तीसरा प्रयोग करना, विद्यार्थी श्री गुरु नानक देव जी दी द्वारा दित्ती सिक्ख्यावां नूं अपने जीवन विच प्रयोग कर सकन, उन्होंने आधार बना के अपने जीवन के नाल जी सकन। इस तो चौथा चौथे पॉइंट दे विच तुसी की लिखना है, विशेषण विश्लेषण लिखना है। विशेषण दे विच तुसी की लिखना है, विद्यार्थी श्री गुरु नानक देव जी के जीवन बारे अगे भी दस सकन, मतलब कि पढ़ के जो अगे दस सकन उन्होंने जीवन के बारे, तो यह तुसी लिखना है। उस तो बाद जिहड़े कि पॉइंट अपने कोल मुलंकन करना, तो मुलंकन दे विच तुसी की लिखना है, विद्यार्थी श्री गुरु नानक देव जी के जीवन का मुलंकन अज के जीवन नाल कर सकन, तो अज के आधार से उन्होंने जीवन के आधार से उन्होंने सिक्ख्या के आधार से उन्हों का मुलंकन कर सकन। उस तो जो लास्ट पॉइंट रहा है बनाना, तो की है विद्यार्थी ये की लिखना है, विद्यार्थी अपने शब्दों में श्री गुरु नानक देव जी के अते लेख जरा लिख सकन, जा कोई भी कहानी लिख सकन, उन्हें बारे लिख सकन। श्री गुरु नानक देव जी जो उन्होंने अपना लैसन
ਪੜ੍ਹਾਇਆ ਜਾਂ ਪਾਠ ਪੜ੍ਹਾਇਆ ਤਾਂ ਉਹ ਉਹਨਾਂ ਦੇ ਬਾਰੇ ਲਿਖ ਸਕਣ। ਇਹ ਸਭ ਤੋਂ ਵੱਡਾ ਉਦੇਸ਼ ਹੈ। ਇਸ ਤੋਂ ਬਾਅਦ ਉਦੇਸ਼ ਤੋਂ ਬਾਅਦ ਆਪਾਂ ਕੀ ਲਿਖਣਾ? ਪੂਰਵ ਗਿਆਨ ਅਨੁਮਾਨ। ਤਾਂ ਇਹਦੇ ਵਿੱਚ ਕੀ ਲਿਖਣਾ ਹੈ? ਵਿਦਿਆਰਥੀ ਅਧਿਆਪਕ ਇਹ ਮੰਨ ਕੇ ਚੱਲੇਗਾ ਕਿ ਵਿਦਿਆਰਥੀਆਂ ਨੂੰ ਉਪ ਵਿਸ਼ੇ ਟੋਪਿਕ ਜਿਸਨੂੰ ਕਿਹਾ ਉਪ ਵਿਸ਼ੇ ਬਾਰੇ ਥੋੜ੍ਹੀ ਬਹੁਤ ਜਾਣਕਾਰੀ ਹੋਵੇਗੀ। ਇਸ ਤੋਂ ਬਾਅਦ ਆਪਾਂ ਲਿਖਣਾ ਹੈ ਪੂਰਵ ਗਿਆਨ ਦੀ ਪਰਖ। ਤਾਂ ਪੂਰਵ ਗਿਆਨ ਦੀ ਪਰਖ ਆਪਣਾ ਕੁਛ ਪ੍ਰਸ਼ਨਾਂ ਤੋਂ ਸ਼ੁਰੂ ਕਰਾਂਗੇ, ਜਿਵੇਂ ਕਿ ਇਹਦੇ ਵਿੱਚ ਲਿਖਿਆ ਹੈ ਆਪਾਂ ਉਹਨਾਂ ਨੂੰ ਟੋਪਿਕ 'ਤੇ ਹੀ ਲੈ ਕੇ ਆਉਣਾ। ਜਿੰਨੇ ਵਿਦਿਆਰਥੀ ਹੋਣਗੇ ਪੜ੍ਹਾਉਣ ਤੋਂ ਪਹਿਲਾਂ ਉਹਨਾਂ ਨੂੰ ਕੁਛ ਪ੍ਰਸ਼ਨ ਪੁੱਛਾਂਗੇ ਅਤੇ ਉਹਨਾਂ ਨੂੰ ਉਹ ਟੋਪਿਕ ਤੱਕ ਲੈ ਕੇ ਆਉਣਾ ਤਾਂ ਜੋ ਆਸਾਨੀ ਹੋਵੇ ਉਹਨਾਂ ਨੂੰ ਟੋਪਿਕ ਦੱਸਣ ਦੀ ਉਸ ਤੋਂ ਬਾਅਦ ਪੜ੍ਹਾਉਣ ਦੀ। ਸਭ ਤੋਂ ਪਹਿਲਾਂ ਜਿਵੇਂ ਇਹਦੇ ਵਿੱਚ ਪੁੱਛਿਆ ਹੋਇਆ ਭਾਰਤ ਵਿੱਚ ਮੁੱਖ ਧਰਮ ਕਿਹੜੇ ਹਨ ਤਾਂ ਬੱਚੇ ਦੱਸ ਦੇਣਗੇ ਆਸਾਨੀ ਦੇ ਨਾਲ। ਉਸ ਤੋਂ ਬਾਅਦ ਆਪਾਂ ਪੁੱਛਾਂਗੇ ਪੰਜਾਬ ਵਿੱਚ ਮੁੱਖ ਤੌਰ 'ਤੇ ਕਿਹੜਾ ਧਰਮ ਹੈ ਤਾਂ ਦੱਸ ਦੇਣਗੇ ਵਿਦਿਆਰਥੀ ਕਿ ਸਿੱਖ ਧਰਮ। ਜੇਕਰ ਗੱਲ ਕਰੀਏ ਸਿੱਖ ਧਰਮ ਦੀ ਤਾਂ ਸਿੱਖ ਧਰਮ ਆਸਾਨੀ ਦੇ ਨਾਲ ਦੱਸ ਦੇਣਗੇ। ਇਸ ਤੋਂ ਬਾਅਦ ਜਿਹੜਾ ਤੀਸਰਾ ਪ੍ਰਸ਼ਨ ਰਹੇਗਾ ਸਿੱਖਾਂ ਦੇ ਕਿੰਨੇ ਗੁਰੂ ਸਨ ਤਾਂ ਵਿਦਿਆਰਥੀ ਬਹੁਤ ਸਾਰੇ ਵਿਦਿਆਰਥੀ ਦੱਸ ਦੇਣਗੇ 10 ਸਨ। ਤਾਂ ਉਸ ਤੋਂ ਬਾਅਦ ਪ੍ਰਸ਼ਨ ਜਿਹੜਾ ਚੌਥਾ ਰਹੇਗਾ ਸਿੱਖ ਧਰਮ ਦੇ ਪਹਿਲੇ ਗੁਰੂ ਕਿਹੜੇ ਸਨ ਜਾਂ ਕੌਣ ਸਨ? ਬਹੁਤ ਸਾਰੇ ਵਿਦਿਆਰਥੀ ਉੱਤਰ ਦੇ ਦੇਣਗੇ ਅਤੇ ਬਹੁਤ ਸਾਰਿਆਂ ਤੋਂ ਨਹੀਂ ਹੈ। ਇਸ ਕਰਕੇ ਇੱਥੋਂ ਹੀ ਆਪਾਂ ਦੱਸ ਦੇਵਾਂਗੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਸ਼੍ਰੀ ਗੁਰੂ ਨਾਨਕ ਦੇਵ ਜੀ। ਇਸ ਤੋਂ ਬਾਅਦ ਆਪਣਾ ਜਿਹੜਾ ਲੈਸਨ ਪਲੈਨ ਦੇ ਵਿੱਚ ਅਗਲਾ ਜਿਹੜਾ ਉਦੇਸ਼ ਕਥਨ ਲਿਖਣਾ ਹੈ ਪੜ੍ਹਾਉਣ ਤੋਂ ਪਹਿਲਾਂ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਪ੍ਰਸ਼ਨ ਦੇ ਤੇ ਆਪਣੇ ਉਦੇਸ਼ ਕਥਨ ਲਿਖਣਾ ਹੈ, ਉਦੇਸ਼ ਕਥਨ ਦੇ ਵਿੱਚ ਲਿਖ ਸਕਦੇ ਹਾਂ ਉਪਰੋਕਤ ਪ੍ਰਸ਼ਨ ਦੇ ਸੰਤੋਖਜਨਕ ਅਤੇ ਅਸੰਤੋਖਜਨਕ ਉੱਤਰ ਮਿਲਣ ਤੋਂ ਬਾਅਦ ਵਿਦਿਆਰਥੀ ਅਧਿਆਪਕ ਦੱਸੇਗਾ ਕਿ ਅੱਜ ਅਸੀਂ ਪੰਜਾਬੀ ਦਾ ਇੱਕ ਲੇਖ ਪੜ੍ਹਨ ਜਾ ਰਹੇ ਹਾਂ ਜਿਸਦਾ ਨਾਂ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ, ਅਤੇ ਉਸਦੇ ਬਾਰੇ ਅੱਜ ਪੜ੍ਹਾਂਗੇ। ਉਸ ਤੋਂ ਬਾਅਦ ਜਿਹੜੀ ਕਿ ਪੇਸ਼ ਕਿਵੇਂ ਕਰਨਾ ਹੈ ਤਾਂ ਇਹਦੇ ਵਿੱਚ ਮਤਲਬ ਪੇਸ਼ ਕਿਵੇਂ ਕਰਨਾ, ਪ੍ਰਸਤੁਤੀ ਕਰਨਾ ਤਾਂ ਮਤਲਬ ਹੈ ਪੇਸ਼ ਕਰਨਾ। ਵਿਦਿਆਰਥੀ ਅਧਿਆਪਕ ਆਗਮਨ ਤੋਂ ਨਿਗਮਨ ਵਿਧੀ ਰਾਹੀਂ ਪੜ੍ਹਾਏਗਾ। ਆਗਮਨ ਤੋਂ ਨਿਗਮਨ ਮਤਲਬ ਕਿ ਪਰਿਭਾਸ਼ਾ ਤੋਂ ਉਦਾਹਰਨਾਂ ਤੱਕ ਲੈ ਕੇ ਜਾਵੇਗਾ। ਬਲੈਕ ਬੋਰਡ ਦੀ ਢੁਕਵੀਂ ਵਰਤੋਂ ਕਰੇਗਾ। ਵਿਦਿਆਰਥੀਆਂ ਨੂੰ ਕਿਰਿਆਸ਼ੀਲ ਰੱਖਣ ਲਈ ਪ੍ਰਸ਼ਨ ਵੀ ਪੁੱਛਣਗੇ ਪੁੱਛੇਗਾ ਕਿ ਬੱਚਿਆਂ ਨੂੰ ਕਿਰਿਆਸ਼ੀਲ ਰੱਖਣ ਲਈ ਕਲਾਸ ਦੇ ਵਿੱਚ ਪ੍ਰਸ਼ਨ ਵੀ ਜ਼ਰੂਰ ਪੁੱਛੇ ਜਾਣਗੇ। ਉਦਾਹਰਨ ਦੇ ਕੇ ਮੁੱਖ ਤੱਤਾਂ ਨੂੰ ਬਲੈਕ ਬੋਰਡ ਉੱਪਰ ਲਿਖਿਆ ਜਾਏਗਾ। ਇਸ ਤੋਂ ਬਾਅਦ ਜਿਹੜੀ ਕਿ ਵਿਧੀ ਲਿਖਣੀ ਹੈ ਤਾਂ ਤੁਸੀਂ ਨੈਕਸਟ 'ਤੇ ਵਿਧੀ ਲਿਖ ਦੇਣੀ ਹੈ, ਵਿਦਿਆਰਥੀ ਅਧਿਆਪਕ ਵਿਆਖਿਆਤਮਕ ਵਿਆਖਿਆ ਦੇ ਨਾਲ। ਇਹਦਾ ਮਤਲਬ ਹੈ ਵਿਆਖਿਆ, ਅਧਿਆਪਕ ਵਿਆਖਿਆ ਦੇ ਨਾਲ ਅਤੇ ਪ੍ਰਸ਼ਨਾਤਮਕ ਪ੍ਰਸ਼ਨ ਪੁੱਛ ਕੇ ਵਿਧੀ ਦੀ ਵਰਤੋਂ ਕਰੇਗਾ ਅਤੇ ਉਹਦੇ ਨਾਲ ਹੀ ਉਹ ਲੈਸਨ ਜਿਹੜਾ ਪਾਠ ਪੜ੍ਹਾਏਗਾ। ਇਸ ਤੋਂ ਬਾਅਦ ਆਪਣਾ ਲੈਸਨ ਪਲੈਨ ਜਿਹੜਾ ਸਟਾਰਟ ਹੋ ਜਾਏਗਾ, ਪਾਠ ਯੋਜਨਾ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਲੈਣਾ ਇਹਦੇ ਵਿੱਚ ਕੀ ਹੈ ਭੂਮਿਕਾ। ਭੂਮਿਕਾ ਦੇ ਵਿੱਚ ਤੁਸੀਂ ਲਿਖ ਸਕਦੇ ਹੋ ਮੋਢੀ ਸਨ ਸਿੱਖ ਧਰਮ ਦੇ, ਆਪ ਜੀ ਨੇ ਪੰਜਾਬ ਦੇ ਇਤਿਹਾਸਿਕ ਸਮਾਜਿਕ ਖੇਤਰ ਵਿੱਚ ਕਾਫੀ ਵਿਸ਼ੇਸ਼ ਸਥਾਨ ਰੱਖਿਆ। ਇਸ ਤਰ੍ਹਾਂ ਤੁਸੀਂ ਲਿਖ ਸਕਦੇ ਹੋ। ਬਿਲਕੁਲ ਸਾਹਮਣੇ ਜਿਹੜਾ ਕਿ ਲਿਖ ਸਕਦੇ ਵਿਦਿਆਰਥੀ ਅਧਿਆਪਕ ਦੱਸੇਗਾ ਕਿ ਸਿੱਖ ਧਰਮ ਵਿੱਚ ਗੁਰੂ ਨਾਨਕ ਦੇਵ ਜੀ ਦੇ ਭੂਮਿਕਾ ਦੱਸੇਗਾ, ਮਤਲਬ ਕਿ ਪੂਰੀ ਤਰ੍ਹਾਂ। ਵਿਦਿਆਰਥੀ ਅਧਿਆਪਕ ਪ੍ਰਸ਼ਨ ਵੀ ਪੁੱਛੇਗਾ, ਤੁਸੀਂ ਪ੍ਰਸ਼ਨ ਵੀ ਨਾਲ ਦੀ ਨਾਲ ਨੋਟ ਕਰਨਾ। ਜਿਵੇਂ ਕਿ ਇਹਦੇ ਵਿੱਚ ਪੁੱਛਿਆ ਹੋਇਆ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਡੈਸ਼ ਸਨ ਤਾਂ ਕੀ ਲਿਖਣਾ, ਉਹਨਾਂ ਨੇ ਕੀ ਪੁੱਛਿਆ ਹੈ ਉਹਨਾਂ ਨੇ, ਤਾਂ ਮੁੱਖ ਤੱਤਾਂ ਨੂੰ ਬਲੈਕ ਬੋਰਡ ਉੱਪਰ ਵੀ ਲਿਖਿਆ, ਪ੍ਰਸ਼ਨ ਵੀ ਲਿਖ ਦੇਵੇਗਾ। ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਧਿਆਨ ਨਾਲ ਸੁਣਨਗੇ, ਮਹੱਤਵਪੂਰਨ ਤੱਤਾਂ ਨੂੰ ਆਪਣੀ ਕਾਪੀ ਉੱਪਰ ਲਿਖਣਗੇ, ਵਿਦਿਆਰਥੀ ਪ੍ਰਸ਼ਨ ਦਾ ਉੱਤਰ ਦੇਣਗੇ ਅਤੇ ਮੋਢੀ ਸਨ ਜਾਂ ਪਹਿਲੇ ਗੁਰੂ ਸਨ ਉੱਤਰ ਇਹਦਾ ਰਹੇਗਾ। ਉਸ ਤੋਂ ਬਾਅਦ ਤੁਸੀਂ ਇੱਥੇ ਫੋਟੋ ਵਿੱਚ ਭੇਜ ਸਕਦੇ ਹੋ, ਮਤਲਬ ਕਿ ਲਗਾ ਸਕਦੇ ਹੋ, ਨਹੀਂ ਫਿਰ ਤੁਸੀਂ ਇਸ ਤਰ੍ਹਾਂ ਨਾਮ ਵੀ ਲਿਖ ਸਕਦੇ ਹੋ ਉਹਨਾਂ ਨੂੰ ਬਲੈਕ ਬੋਰਡ ਉੱਪਰ, ਨਹੀਂ ਫਿਰ ਤੁਸੀਂ ਜੇਕਰ ਫੋਟੋ ਸ਼ੋਅ ਕਰ ਰਹੇ ਹੋ ਤਾਂ ਫੋਟੋ ਵੀ ਜ਼ਰੂਰ ਦਿਖਾਉਣਾ। ਇਸ ਤੋਂ ਬਾਅਦ ਤੁਸੀਂ ਕੀ ਲਿਖਣਾ ਹੈ ਜਨਮ ਅਤੇ ਮਾਤਾ ਪਿਤਾ ਦੇ ਬਾਰੇ, ਜਨਮ ਸਥਾਨ ਲਿਖ ਦੇਣਾ, ਮਾਤਾ ਪਿਤਾ ਦਾ ਨਾਮ। ਉਸ ਤੋਂ ਬਾਅਦ ਸੇਮ ਇਸ ਤਰ੍ਹਾਂ ਹੀ ਤੁਸੀਂ ਲਿਖ ਦੇਣਾ ਹੈ। ਉਸ ਤੋਂ ਬਾਅਦ ਵਿਦਿਆਰਥੀ ਕਿਰਿਆ ਕੀ ਰਹੇਗੀ, ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਚਾਨਣ ਹੋਰ ਪਾਦਾ, ਵਿਸ਼ਾ ਵਸਤੂ, ਜਿਹੜਾ ਵਿਸ਼ਾ ਵਸਤੂ ਰਹੇਗਾ ਇਹ ਬਹੁਤ ਹੀ ਧਿਆਨ ਦੇ ਨਾਲ ਸਟੀਕ ਜਿਹੜਾ ਚੀਜ਼ ਲਿਖਣੀ ਹੈ, ਆਪਾਂ ਜ਼ਿਆਦਾ ਨਹੀਂ ਲਿਖਣੀ। ਇਸ ਤੋਂ ਬਾਅਦ ਵਿਦਿਆਰਥੀ ਅਧਿਆਪਕ ਦੀ ਜਿਹੜੀ ਕਿਰਿਆ ਰਹੇਗੀ, ਵਿਦਿਆਰਥੀ ਅਧਿਆਪਕ ਦੀ ਕਿਰਿਆ ਰਹੇਗੀ ਉਹ ਇਸ ਤਰ੍ਹਾਂ ਰਹੇਗੀ, ਸਾਰਿਆਂ ਦੀ ਸੇਮ ਰਹੇਗੀ ਪਰ ਥੋੜ੍ਹੀ ਮੋਟੀ ਜਿਹੜੀ ਚੇਂਜ ਹੁੰਦੀ ਜਾਵੇਗੀ ਅਕੋਰਡਿੰਗ ਟੂ ਪੈਰਾ, ਜਿਵੇਂ ਜਿਵੇਂ ਪੈੜਾ ਪੈਰਾ ਆਵੇਗਾ। ਜਿਵੇਂ ਇਸ ਤਰ੍ਹਾਂ ਇਹਦੇ ਵਿੱਚ ਕੁਛ ਹੋਰ ਲਿਖਿਆ, ਇਹਦੇ ਵਿੱਚ ਕੁਛ ਹੋਰ ਲਿਖਿਆ, ਤਾਂ ਉਸ ਤਰ੍ਹਾਂ ਚੇਂਜ ਹੋ ਜਾਏਗਾ। ਇਸ ਤੋਂ ਵਿਦਿਆਰਥੀਆਂ ਦੀ ਕਿਰਿਆ ਕੀ ਰਹੇਗੀ ਤੁਸੀਂ ਦੇਖ ਸਕਦੇ ਹੋ, ਵਿਦਿਆਰਥੀ ਸੁਣਨਗੇ ਅਤੇ ਸਮਝਣਗੇ ਅਤੇ ਆਪਣੀ ਕਾਪੀ ਉੱਪਰ ਨੋਟ ਕਰਨਗੇ, ਅਤੇ ਵਿਦਿਆਰਥੀ ਅਧਿਆਪਕ ਉਹਨਾਂ ਨੂੰ ਪੜ੍ਹਾਏਗਾ, ਦੱਸੇਗਾ ਵਿਆਖਿਆਤਮਕ ਵਿਧੀ ਰਾਹੀਂ, ਉਦਾਂ ਦੀ ਵਿਧੀ ਦੀ ਦੁਆਰਾ ਉਹਨਾਂ ਨੂੰ ਪੜ੍ਹਾਏਗਾ।
ਤੇ ਉਦੋਂ ਬਲੈਕ ਬੋਰਡ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ ਬਲੈਕ ਬੋਰਡ ਤੇ ਸਹਾਇਕ ਸਮੱਗਰੀ ਤੇ ਇਹਦੇ ਵਿੱਚ ਬਲੈਕ ਬੋਰਡ ਦਾ ਕੰਮ ਜਿਹੜਾ ਬਲੈਕ ਬੋਰਡ ਉੱਪਰ ਅਧਿਆਪਕ ਲਿਖੇਗਾ ਸਹਾਇਕ ਸਮੱਗਰੀ ਜਿਵੇਂ ਫੋਟੋ ਹੋ ਗਈਆਂ ਚਾਰਟ ਹੋ ਗਿਆ ਦਿਖਾ ਸਕਦੇ ਨੇ। ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਪੰਨ ਦੇ ਪਾਸ ਪੜ੍ਹਨ ਭੇਜਿਆ ਜਾਂ ਜਾਣਾ ਉਹਦੇ ਵਿੱਚ ਤੁਸੀਂ ਲਿਖ ਦੇਣਾ ਪੈਰੇ ਦੇ ਵਿੱਚ ਸੇਮ ਉਸ ਤਰ੍ਹਾਂ ਹੀ ਵਿਦਿਆਰਥੀ ਅਧਿਆਪਕ ਕਿਰਿਆ ਰਹੇਗੀ ਵਿਦਿਆਰਥੀ ਕਿਰਿਆ ਰਹੇਗੀ ਬਲੈਕ ਬੋਰਡ ਉੱਪਰ ਜਾਂ ਸਹਾਇਕ ਸਮੱਗਰੀ ਤੁਸੀਂ ਦਿਖਾ ਸਕਦੇ ਹੋ। ਇਸ ਤੋਂ ਬਾਅਦ ਸੱਚਾ ਸੌਦਾ ਕਰਨਾ ਇਹ ਵੀ ਇੱਕ ਪੈਰਾ ਬਣ ਜਾਏਗਾ ਤੁਸੀਂ ਪੈਰੇ ਦੇ ਅਕੋਰਡਿੰਗ ਲਿਖ ਸਕਦੇ ਹੋ ਤਾਂ ਪ੍ਰਸ਼ਨ ਵੀ ਬਣ ਸਕਦਾ ਇਹਦੇ ਵਿੱਚ ਜਿਹੜਾ ਵਿਦਿਆਰਥੀ ਨੂੰ ਆਪਾਂ ਕਲਾਸ ਦੇ ਚੱਲਦੀ ਕਲਾਸ ਦੇ ਵਿੱਚ ਪੁੱਛਣੇ ਨੇ। ਇਸ ਤੋਂ ਬਾਅਦ ਵਿਦਿਆਰਥੀ ਕਿਰਿਆ ਕੀ ਰਹੇਗੀ ਉੱਤੇ ਉੱਤਰ ਕੀ ਦੇਣਗੇ ਤੁਸੀਂ ਬਲੈਕ ਬੋਰਡ ਦਾ ਕੀ ਕੰਮ ਕੀਤਾ ਹੈ। ਇਸ ਤਰ੍ਹਾਂ ਹੀ ਉਸ ਤੋਂ ਬਾਅਦ ਵਿਆਹ ਅਤੇ ਬੱਚੇ ਵਿਆਹ ਅਤੇ ਬੱਚਿਆਂ ਦੇ ਬਾਰੇ ਦੱਸ ਦੇਣਾ ਹੈ। ਇਸੇ ਤਰ੍ਹਾਂ ਵਿਦਿਆਰਥੀ ਅਧਿਆਪਕ ਕਿਰਿਆ ਕੀ ਰਹੇਗੀ ਤੁਸੀਂ ਦੇਖ ਸਕਦੇ ਹੋ। ਉਸ ਤੋਂ ਵਿਦਿਆਰਥੀ ਕਿਰਿਆ ਦੇ ਵਿੱਚ ਕੀ ਰਹਿਣੀ ਹੈ ਬਲੈਕ ਬੋਰਡ ਜਾਂ ਸਹਾਇਕ ਸਮੱਗਰੀ ਕੀ ਰਹਿਣੀ ਹੈ। ਇਸ ਤੋਂ ਬਾਅਦ ਮੋਦੀਖਾਨੇ ਵਿੱਚ ਨੌਕਰੀ ਕਰਨਾ ਇਹ ਵੀ ਤੁਸੀਂ ਪੈਰਾ ਜ਼ਰੂਰ ਨੋਟ ਕਰਨਾ ਇਹਦੇ ਵਿੱਚ। ਅਤੇ ਵਿਦਿਆਰਥੀ ਅਧਿਆਪਕ ਕਿਰਿਆ ਕੀ ਰਹੇਗੀ ਪੜ੍ਹ ਸਕਦੇ ਹੋ। ਉਸ ਤੋਂ ਵਿਦਿਆਰਥੀ ਕਿਰਿਆ, ਉਸ ਤੋਂ ਬਾਅਦ ਬਲੈਕ ਬੋਰਡ ਦਾ ਕੰਮ, ਉਸ ਤੋਂ ਬਾਅਦ ਤੁਸੀਂ ਉਦਾਸੀਆਂ ਲਿਖਣੀਆਂ ਨਾ ਭੁੱਲਣਾ। ਇਹਦੇ ਵਿੱਚ ਉਦਾਸੀਆਂ ਵੀ ਅਲੱਗ ਤੋਂ ਪੁਆਇੰਟ ਪੁਆਇੰਟ ਵਾਈਜ਼ ਚੱਲਣਾ ਚਾਹੀਦਾ ਹੈ। ਉਦਾਸੀਆਂ ਤੋਂ ਬਾਅਦ ਬਾਣੀ ਦੀ ਰਚਨਾ, ਤਾਂ ਬਾਣੀ ਦੀ ਰਚਨਾ ਦੇ ਬਾਰੇ ਤੁਸੀਂ ਲਿਖ ਦੇਣਾ, ਥੋੜ੍ਹਾ ਛਾਨਣ ਪਾ ਦੇਣਾ ਹੈ। ਉਸ ਤੋਂ ਵਿਦਿਆਰਥੀ ਅਧਿਆਪਕ ਕਿਰਿਆ ਤੁਸੀਂ ਦੇਖ ਲੈਣਾ ਹੈ, ਵਿਦਿਆਰਥੀ ਕਿਰਿਆ, ਉਸ ਤੋਂ ਬਲੈਕ ਬੋਰਡ, ਸਹਾਇਕ ਸਮੱਗਰੀ, ਉਸ ਤੋਂ ਬਾਅਦ ਸਿੱਖਿਆਵਾਂ, ਜਿਹੜੇ ਕਿ ਬਾਣੀ ਦੀ ਰਚਨਾ ਤੋਂ ਬਾਅਦ ਸਿੱਖਿਆਵਾਂ, ਕੀ ਸਿੱਖਿਆ ਦਿੱਤੀ ਸੀ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਸਿੱਖਿਆਵਾਂ ਦੇ ਬਾਰੇ ਵੀ ਤੁਸੀਂ ਲਿਖਣਾ ਹੈ। ਇਸ ਤੋਂ ਬਾਅਦ ਲਾਸਟ 'ਤੇ ਜਿਹੜੀ ਚੀਜ਼ ਲਿਖਣੀ ਹੈ ਜੋਤੀ ਜੋਤ ਸਮਾਉਣਾ, ਤਾਂ ਜੋਤੀ ਜੋਤ ਸਮਾਉਣਾ ਇਹ ਵੀ ਬਹੁਤ ਜ਼ਰੂਰੀ ਪੁਆਇੰਟ ਹੈ ਜਿਹੜਾ ਆਪਾਂ ਲੈਸਨ ਪਲੈਨ ਦੇ ਵਿੱਚ ਅਕਸਰ ਬਣਾਉਣਾ ਅਤੇ ਲਿਖਣਾ ਹੁੰਦਾ। ਅਤੇ ਇਸ ਦੇ ਨਾਲ ਵਿਦਿਆਰਥੀ ਦੀ ਆਪਣੀ ਕਿਰਿਆ ਕੀ ਰਹੇਗੀ, ਵਿਦਿਆਰਥੀਆਂ ਦੀ ਕਿਰਿਆ ਕੀ ਰਹੇਗੀ, ਬਲੈਕ ਬੋਰਡ ਜਾਂ ਸਹਾਇਕ ਸਮੱਗਰੀ ਆਪਾਂ ਕੀ ਵਰਤਾਂਗੇ ਇਹੀ ਲੈਸਨ ਪਲੈਨ ਬਣਾਉਂਦੇ ਸਮੇਂ। ਜ਼ਿਆਦਾ ਤੁਸੀਂ ਚਾਰਟ ਯੂਜ਼ ਕਰ ਸਕਦੇ ਹੋ, ਚਾਰਟ ਦਿਖਾ ਕੇ ਤੁਸੀਂ ਦੱਸ ਸਕਦੇ ਹੋ ਜਿਵੇਂ ਬਾਣੀ ਦੀ ਰਚਨਾ ਕਿਹੜੇ ਕਿਹੜੇ ਕਿਵੇਂ ਕੀਤੀ ਹੈ ਉਹਨਾਂ ਨੂੰ ਵੰਡ ਕਰਕੇ, ਜਾਂ ਫਿਰ ਸਿੱਧਾ ਹੀ ਤੁਸੀਂ ਉਹਨਾਂ ਨੂੰ ਆਪਸ਼ਨਾਂ ਦੇ ਸਕਦੇ ਹੋ ਜਿਵੇਂ ਇਸ ਦੇ ਵਿੱਚ ਦਿੱਤਾ ਹੋਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਜਪਜੀ ਸਾਹਿਬ 12 ਮਾਹ ਆਸਾਂ ਦੀ ਵਾਰ ਆਦਿ। ਇਸ ਤਰ੍ਹਾਂ ਤੁਸੀਂ ਆਪਣੇ ਬਲੈਕ ਬੋਰਡ ਦਾ ਕੰਮ ਵੀ ਇਸ ਤਰ੍ਹਾਂ ਬਲੈਕ ਚਾਰਟ 'ਤੇ ਲਗਾ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਲਾਸਟ ਆਪਣਾ ਲੈਸਨ ਪਲੈਨ ਬਚਦਾ ਹੈ ਤਾਂ ਉਹਦੇ ਵਿੱਚ ਕੀ ਲਿਖਣਾ ਹੈ ਦੇਖ ਸਕਦੇ ਹੋ ਤੁਸੀਂ। ਸਮਾਪਤੀ ਬਿਆਨ, ਸਮਾਪਤੀ ਬਿਆਨ ਦੇ ਵਿੱਚ ਜਾਂ ਸਮਾਪਤੀ ਕਥਨ, ਜੇਕਰ ਕੋਈ ਸਟੂਡੈਂਟ ਚਾਹੁੰਦਾ ਹੈ ਇੱਥੇ ਕਥਨ ਲਿਖਣਾ ਤਾਂ ਕਥਨ ਵੀ ਲਿਖ ਸਕਦਾ ਹੈ, ਬਿਲਕੁਲ ਸਹੀ ਰਹੇਗਾ। ਸਮਾਪਤੀ ਕਥਨ ਜਾਂ ਸਮਾਪਤੀ ਬਿਆਨ, ਤਾਂ ਇਹਦੇ ਵਿੱਚ ਕੀ ਜਿਹੜਾ ਆਖਰ 'ਤੇ ਵਿਦਿਆਰਥੀ ਅਧਿਆਪਕ ਬੋਲੇਗਾ, ਅੱਜ ਅਸੀਂ ਪੰਜਾਬੀ ਵਿਆਕਰਨ ਵਿੱਚੋਂ ਲੇਖ ਪੜ੍ਹਿਆ ਹੈ, ਜਾਂ ਪੰਜਾਬੀ ਪਾਠ ਪੁਸਤਕ ਜਾਂ ਫਿਰ ਪਾਠ ਪੁਸਤਕ ਵੀ ਆ ਸਕਦਾ ਹੈ ਇੱਥੇ। ਮੇਰੇ ਖਿਆਲ ਨਾਲ ਸਾਰੇ ਵਿਦਿਆਰਥੀਆਂ ਨੂੰ ਇਹ ਲੇਖ ਵਧੀਆ ਲੱਗਿਆ ਹੋਣਾ ਅਤੇ ਸਮਝ ਆਇਆ ਹੋਣਾ। ਜੇਕਰ ਕਿਸੇ ਬੱਚੇ ਨੂੰ ਕੁਛ ਸਮਝ ਨਾ ਲੱਗਿਆ ਤਾਂ ਉਹ ਪੁੱਛ ਸਕਦਾ ਹੈ, ਹੁਣੇ ਪੁੱਛ ਸਕਦਾ ਹੈ ਜਾਂ ਕੱਲ੍ਹ ਵਾਲੀ ਕਲਾਸ 'ਚ ਪੁੱਛ ਸਕਦਾ ਹੈ, ਜੋ ਵੀ ਉਹਨਾਂ ਦਾ ਰਹੇਗਾ। ਇਸ ਤੋਂ ਬਾਅਦ ਜਿਹੜਾ ਕਵਾਂ ਨੈਕਸਟ ਜਿਹੜੀ ਚੀਜ਼ ਲਿਖਣੀ ਹੈ ਉਹ ਹੈ ਦੁਹਰਾਈ। ਦੁਹਰਾਈ ਦੇ ਵਿੱਚ ਕੀ ਲਿਖਣਾ, ਸਭ ਤੋਂ ਪਹਿਲਾਂ ਪ੍ਰਸ਼ਨ ਪੁੱਛਣੇ ਨੇ ਕਲਾਸ ਦੇ ਵਿੱਚ ਅਤੇ ਉਹ ਹੀ ਆਪਾਂ ਲਿਖਣੇ ਨੇ, ਜਿਵੇਂ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਡੈਚ ਸਨ, ਕਿਹੜੇ ਗੁਰੂ ਸਨ ਉਹ ਉੱਤਰ ਦੇਣਗੇ ਸਟੂਡੈਂਟ। ਉਸ ਤੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਡੈਸ ਅਤੇ ਡੈਸ ਵਿਖੇ ਹੋਇਆ। ਇਸ ਤੋਂ ਬਾਅਦ ਪ੍ਰਸ਼ਨ ਨੰਬਰ 3, ਗੁਰੂ ਨਾਨਕ ਦੇਵ ਜੀ ਦੇ ਪਿਤਾ ਅਤੇ ਮਾਤਾ ਦਾ ਨਾਮ ਕੀ ਸੀ, ਲਿਖ ਸਕਦੇ ਹੋ। ਉਸ ਤੋਂ ਬਾਅਦ ਪ੍ਰਸ਼ਨ 4, ਜਿਹੜਾ ਗੁਰੂ ਨਾਨਕ ਦੇਵ ਜੀ ਦੀ ਨੇ ਸੱਚਾ ਸੌਦਾ ਕਿਵੇਂ ਕੀਤਾ, ਇਹਦੇ ਬਾਰੇ ਵੀ ਲਿਖ ਸਕਦੇ ਹੋ। ਉਸ ਤੋਂ ਬਾਅਦ ਘਰ ਦਾ ਕੰਮ ਦੇਣਾ ਨਾ ਭੁੱਲਣਾ, ਤੁਸੀਂ ਘਰ ਦਾ ਕੰਮ ਵੀ ਜ਼ਰੂਰ ਇਹਦੇ ਵਿੱਚ ਦੇਣਾ ਹੈ, ਜਿਵੇਂ ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਲੇਖ ਆਪਣੀਆਂ ਕਾਪੀਆਂ ਉੱਪਰ ਲਿਖ ਕੇ ਲੈ ਕੇ ਆਉਣਾ ਹੈ, ਤਾਂ ਇਹ ਲੇਖ ਆਪਣੀਆਂ ਕਾਪੀਆਂ ਉੱਪਰ ਵੀ ਲਿਖ ਕੇ ਲੈ ਕੇ ਆਉਣਾ, ਜਾਂ ਫਿਰ ਉਹਨਾਂ ਦੀਆਂ ਚਾਰ ਉਦਾਸੀਆਂ ਬਾਰੇ ਲਿਖਣਾ, ਜਿਵੇਂ ਤੁਹਾਨੂੰ ਸਹੀ ਲੱਗਦਾ ਹੈ ਤੁਸੀਂ ਉੱਦਾਂ ਹੀ ਸਟੂਡੈਂਟ ਨੂੰ ਆਪਣਾ ਕੰਮ ਦੇ ਸਕਦੇ ਹੋ। ਜੇਕਰ ਕਿਸੇ ਸਟੂਡੈਂਟ ਨੂੰ ਕੋਈ ਵੀ ਡਾਊਟ ਹੋਇਆ ਇਸ ਲੈਸਨ ਪਲੈਨ ਨੂੰ ਲੈ ਕੇ, ਜਾਂ ਫਿਰ ਅੱਗੇ ਕੋਈ ਡਾਊਟ ਹੋਇਆ ਸਾਡੇ ਨਾਲ ਸ਼ੇਅਰ ਕਰਨਾ। ਜੀਵੀ ਸਟੇਸ਼ਨ, ਸਾਡਾ ਜੀਵੀ ਸਟੇਸ਼ਨ ਇੰਸਟਾਗ੍ਰਾਮ ਅਕਾਊਂਟ ਹੈ, ਉਸ 'ਤੇ ਸਾਡੇ ਨਾਲ ਗੱਲਬਾਤ ਕਰ ਸਕਦਾ ਹੈ। ਨੈਕਸਟ ਜਿਹੜਾ ਕਿ ਰਹੇਗਾ ਨੈਕਸਟ ਲੈਸਨ ਪਲੈਨ, ਅਸੀਂ ਜਲਦੀ ਇਸ ਚੈਨਲ 'ਤੇ ਲੈ ਕੇ ਆਵਾਂਗੇ, ਤੁਸੀਂ ਦੇਖ ਲੈਣਾ। ਅਸੀਂ ਲਗਾਤਾਰ ਪੰਜਾਬੀ ਦੇ ਫਿਲਹਾਲ ਪੰਜਾਬੀ ਭਾਸ਼ਾ ਦੇ ਲੈਸਨ ਪਲੈਨ ਲੈ ਕੇ ਹਾਜ਼ਰ ਹੋਵਾਂਗੇ, ਪੰਜਾਬ ਪਾਠ ਯੋਜਨਾ
ਇਸ ਤੋਂ ਬਾਅਦ SST ਰਹੇਗੀ, ਇਸ ਤੋਂ ਬਾਅਦ ਹੀ ਸਾਰੇ ਹੋਣਗੇ, ਪਹਿਲਾਂ ਪੰਜਾਬੀ ਦੇ ਕੰਪਲੀਟ ਕਰਾਂਗੇ। ਜੇਕਰ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ ਤੱਕ ਜੋ ਵੀ BEd ਕਰ ਰਿਹਾ, ਜਿਨ੍ਹਾਂ ਨੂੰ ਲੈਸਨ ਬਣਾਉਣ ਦੇ ਵਿੱਚ ਦਿੱਕਤ ਆ ਰਹੀ ਹੈ। ਵੀਡੀਓ ਨੂੰ ਲਾਈਕ ਕਰਿਓ ਜੇਕਰ ਤੁਹਾਨੂੰ ਵਧੀਆ ਲੱਗੀ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।